ਹੈਲੋ एवरीवन, मैं ਅੱਜ ਮਾਈਕ੍ਰੋਵੇਵ ਕੰਪਿਊਟਰ ਇੰਸਟੀਚਿਊਟ ਨੂੰ ਉਹਨਾਂ ਦੇ 27 ਸਾਲ ਪੂਰੇ ਹੋਣ ਤੇ ਬਹੁਤ ਮੁਬਾਰਕਾਂ ਦਿੰਦਾ ਜੀ। ਮੇਰਾ ਨਾਮ ਦਿਸ਼ਾਂਤਵੀਰ ਤੇ ਮੈਂ ਇਹਨਾਂ ਦੇ ਕੰਪਿਊਟਰ ਬੇਸਿਕ ਕੋਰਸ ਕਰ ਰਹੀ ਤੇ 10 ਤੋਂ 15 ਦਿਨ ਦੇ ਮੈਂ ਉਹਨਾਂ ਦੇ ਰਿਵਿਊ ਬਾਰੇ ਦੱਸਣਾ ਚਾਹੁੰਦਾ ਤੇ ਇਹਨਾਂ ਦੇ ਸਟਾਫ ਮੈਂਬਰ ਤੇ ਟੀਚਰ ਬਹੁਤ ਅੱਛੀ ਤਰ੍ਹਾਂ ਸਾਨੂੰ ਗਾਈਡ ਕਰ ਟੀਚਿੰਗ ਵੇ ਇਹਨਾਂ ਦਾ ਬਹੁਤ ਵਧੀਆ ਤੇ ਮੈਂ ਇੱਕ ਵਾਰੀ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਓ ਤੇ ਇੱਕ ਵਾਰੀ ਇਹਨਾਂ ਦੀ ਗਾਈਡੈਂਸ ਜ਼ਰੂਰ ਲਓ। तो मैं लास्ट में यही कहना चाहना है कि इन्हों माइक्रोवेव कंप्यूटर इंस्टीट्यूट में इन्हों 27 साल पूरे होने ते बहुत बहुत बधाई देना तो रब इन्हों चढ़ती कला च रखे।